ਖੁੱਲੀ ਕਚਹਿਰੀ ਲਗਾ ਕੇ ਪਹਿਲੇ ਆਸਮਾਨ ਤੇ ਆ ਗਈ ਆਪਣੀ ਸ਼ਾਨ ਦੇ ਲਾਇਕ। ਤੇ ਉਹ ਆਵਾਜ਼ਾਂ ਦੇ ਕੇ ਕਹਿ ਰਹੀ ਹੈ ਕੋਈ ਮੰਗਣ ਵਾਲਾ, ਕੋਈ ਤੋਬਾ ਮੰਗਣ ਵਾਲਾ, ਮੈਂ ਤੋਬਾ ਕਬੂਲ ਕਰਾਂ, ਕੋਈ ਔਲਾਦ ਮੰਗਣ ਵਾਲਾ ਮੈਂ ਔਲਾਦ ਦੇਵਾਂ, ਕੋਈ ਪੁੱਤਰ ਮੰਗਣ ਵਾਲਾ ਪੁੱਤਰ ਦੇਵਾਂ, ਕੋਈ ਰਿਜ਼ਕ ਹਲਾਲ ਮੰਗਣ ਵਾਲਾ ਮੈਂ ਅਤਾ ਕਰਾਂ, ਕੋਈ ਜ਼ਿੰਦਗੀ ਮੰਗਣ ਵਾਲਾ, ਖੁਸ਼ੀਆਂ ਮੰਗਣ ਵਾਲਾ। ਅੱਜ ਤੇ ਖੁੱਲੀ ਕਚਹਿਰੀ ਲੱਗ ਗਈ, ਅੱਜ ਮੰਗਦੇ ਸਹੀ, ਅੱਜ ਮੌਕੇ ਤੇ ਹੀ ਸਾਇਨ ਹੋਣੇ ਨੇ ਤੇ ਮੌਕੇ ਤੇ ਕਬੂਲੀਅਤ ਹੋਣੀ। ਅੱਜ ਵੀ ਕਬੂਲ ਨਾ ਕਰਾਵੇ ਤੇ ਫਿਰ ਬਦਬਖਤ ਇਹਦੇ ਨਾਲ ਵੱਡਾ ਕੌਣ ਹੋ ਸਕਦਾ ਜਿਹੜਾ ਅੱਜ ਵੀ ਆਪਣੇ ਰੁੱਸੇ ਰੱਬ ਨੂੰ ਨਾ ਮਨਾ ਸਕੇ। ਨਮਰੂਦ ਨੇ ਅੱਲਾ ਨਾਲ ਮੱਥਾ ਲਗਾਇਆ ਤੇ ਆਖਿਆ ਅਨ ਰੱਬੁਕਮੁਲ ਆਲਾ, ਮੈਂ ਵੱਡਾ ਰੱਬ ਆ। ਅੱਲਾ ਨੇ ਉਹਨੂੰ ਬਾਦਸ਼ਾਹੀ ਦਿੱਤੀ, ਤਖਤ ਦਿੱਤਾ, 400 ਸਾਲ ਉਹਨੇ ਹਕੂਮਤ ਕੀਤੀ, 800 ਸਾਲ ਨਮਰੂਦ ਦੀ ਉਮਰ ਸੀ। ਫਿਰਾਉਨ ਨੇ ਆਖਿਆ ਮੈਂ ਰੱਬ ਆ, ਅੱਲਾ ਨੇ ਉਹਨੂੰ ਤਖਤ ਦਿੱਤਾ, ਤਾਜ ਦਿੱਤਾ, ਬਾਦਸ਼ਾਹੀ ਅਤਾ ਕੀਤੀ। ਜਦ ਤੱਕ ਉਹਨਾਂ ਨੇ ਰੱਬ ਨਾਲ ਮੱਥਾ ਲਗਾਇਆ ਰੱਬ ਨੇ ਕੁਛ ਨਹੀਂ ਆਖਿਆ, ਪਰ ਜਦੋਂ ਲਾਇਆ ਨਾ ਉਹਦੇ ਬੰਦਿਆਂ ਨਾਲ ਤੇ ਨਬੀਆਂ ਨਾਲ ਮੱਥਾ, ਤੇ ਰੱਬ ਨੇ ਫਿਰਾਉਨ ਨੂੰ ਡੋਬ ਕੇ ਮਾਰਿਆ ਤੇ ਨਮਰੂਦ ਦੇ ਨੱਕ ਵਿੱਚ ਮੱਛਰ ਹਵਾ ਦੇ ਜ਼ਰੀਏ ਮੱਛਰ ਉਹਦੇ ਦਿਮਾਗ ਤੱਕ ਗਿਆ। ਜਦੋਂ ਮੱਛਰ ਉਹਦੇ ਦਿਮਾਗ ਵਿੱਚ ਜਾ ਕੇ ਫਿਰਦਾ ਸੀ ਤੇ ਉਹ ਰੋਂਦਾ ਸੀ, ਚੀਖਾਂ ਮਾਰਦਾ ਸੀ, ਦਰਦ ਹੁੰਦਾ, ਤਕਲੀਫ ਹੁੰਦੀ ਹੈ। ਹੁਕਮਾਰ ਨੂੰ ਬੁਲਾਇਆ ਤੇ ਹਕੀਮ ਨੇ ਚੈੱਕ ਕਰਕੇ ਆਖਿਆ ਕਿ ਇਹਦੇ ਦਿਮਾਗ ਵਿੱਚ ਮੱਛਰ ਚਲਾ ਗਿਆ ਹੈ, ਉਹ ਇਹਦੇ ਦਿਮਾਗ ਵਿੱਚ ਫਿਰਦਾ ਤੇ ਤਕਲੀਫ ਹੁੰਦੀ ਹੈ। ਪੁੱਛਿਆ ਇਲਾਜ ਕੀ ਹੈ, ਪੁੱਛਿਆ ਇਲਾਜ ਕੀ ਹੈ ਤੇ ਹਕੀਮ ਨੇ ਆਖਿਆ ਇਹਦੀ ਜੁੱਤੀ ਉਤਾਰ ਕੇ ਇਹਦੇ ਸਿਰੇ 'ਚ ਮਾਰੋ। ਉਹਦੀ ਜੁੱਤੀ ਉਤਾਰ ਕੇ ਉਹਦੇ ਸਿਰ 'ਚ ਮਾਰੀ ਤੇ ਮੱਛਰ ਬੈਠ ਗਿਆ, ਉਹਨੂੰ ਸਕੂਨ ਹੋ ਗਿਆ। ਥੋੜ੍ਹੀ ਦੇਰ ਬਾਅਦ ਮੱਛਰ ਦੁਬਾਰਾ ਚੱਲਣਾ ਸ਼ੁਰੂ ਹੋਇਆ, ਤਕਲੀਫ ਹੋਈ, ਫਿਰ ਜੁੱਤੀ ਮਾਰੀ ਫਿਰ ਠੀਕ ਹੋ ਗਿਆ, ਫਿਰ ਜੁੱਤੀ ਮਾਰੀ ਫਿਰ ਠੀਕ ਹੋ ਗਿਆ। ਜੁੱਤੀ ਜਦ ਤੱਕ ਮਾਰਦੇ ਰਹਿੰਦੇ ਨੇ ਉਹ ਠੀਕ ਰਹਿੰਦਾ ਹੈ, ਜੁੱਤੀ ਮਾਰਨਾ ਛੋੜਦੇ ਨੇ ਤਕਲੀਫ ਨਾ ਚੀਖਾ ਮਾਰਦਾ ਹੈ। ਪਤਾ ਚੱਲਿਆ ਜੇ ਤੇ ਰੱਬ ਦੇ ਬੰਦਿਆਂ ਦਾ ਬਣ ਕੇ ਰਵੇ ਗੁਲਾਮ ਤੇ ਜੁੱਤੀ ਰਹਿੰਦੀ ਹੈ ਪੈਰ ਦੇ ਥੱਲੇ, ਤੇ ਜੇ ਰੱਬ ਦੇ ਯਾਰਾਂ ਨਾਲ ਮੱਥਾ ਲਾ ਲਵੇ ਤੇ ਫਿਰ ਸਿਰ ਥੱਲੇ ਤੇ ਜੁੱਤੀ। ਇੱਕ ਦਿਨ ਨਬੀ ਕਰੀਮ ਅਲੈਹ ਸਲਾਮ ਨੂੰ ਅਰਜ਼ ਕਰਦੀਆਂ ਨੇ, ਜੀ ਇਜਾਜ਼ਤ ਹੋਵੇ ਮੈਂ ਆਪਣੀ ਅੰਮੀ ਦੇ ਘਰ ਚਲੀ ਜਾਵਾਂ। ਨਬੀ ਪਾਕ ਨੇ ਬਸ ਇਹਨਾਂ ਫਰਮਾਇਆ ਚਲੀਆਂ ਆ ਜਾਓ। ਉਹਨਾਂ ਮਾਇਆ ਸਨ ਜਿਹੜੇ ਵੇਲੇ ਨਬੀ ਕਰੀਮ ਦਾ ਰਵੱਈਆ ਵੇਖਿਆ ਕਿ ਨਬੀ ਪਾਕ ਨੇ ਰੁਕਿਆ ਵੀ ਨਹੀਂ, ਬਸ ਫਰਮਾਇਆ ਚਲੀਆਂ ਜਾਓ। ਹੁਣ ਮਾਇਆ ਸਾ ਸਿੱਧੀ ਤਾਂ ਆਪਣੀ ਅੰਮੀ ਦੇ ਘਰੇ ਆ ਗਈਆਂ। ਉੱਧਰ ਨਬੀ ਪਾਕ ਦਿਨ ਵੀ ਤਕਲੀਫ ਚ ਨੇ, ਰਾਤ ਵੀ ਤਕਲੀਫ ਚ ਨੇ। ਨੌਜਵਾਨੋ ਜਿਹੜੇ ਵੇਲੇ ਘਰੇ ਆਈਆਂ ਮਾਸੀ ਨੇ ਲਾ ਕੇ ਰੋਣ ਲੱਗ ਪਈ। ਬਸ ਇੰਨਾ ਪੁੱਛਿਆ ਅੰਮੀ ਜੀ ਅੱਬੂ ਕਿੱਥੇ ਨੇ? ਮਾਂ ਨੇ ਸਿੱਧੀ ਕੀ ਅਕਬਰ ਵੱਲ ਇਸ਼ਾਰਾ ਕੀਤਾ। ਉਹ ਕੁਰਾਨ ਮਜੀਦ ਦੀ ਤਿਲਾਵਤ ਪੇ ਕਰਦੇ ਨੇ, ਹਰ ਆਇਤ ਉੱਤੇ ਅਥਰੂ ਕੁਰਾਨ ਤੇ ਬੈਠੇ ਕੇ ਦੇਣੇ। ਬੇਟੀ ਸਮਝ ਗਈ ਮੇਰੀ ਮਾਂ ਨੂੰ ਵੀ ਬੜੀ ਤਕਲੀਫ ਹੈ, ਮੇਰੇ ਅੱਬਾ ਜਾਨ ਵੀ ਬੜੀ ਤਕਲੀਫ ਦੇ ਅੰਦਰ ਨੇ। ਮਾਇਆ ਸ਼ਾ ਕਮਰੇ 'ਚ ਚਲੀਆਂ ਗਈਆਂ, ਦਿਨੇ ਵੀ ਰੋਣਾ ਰਾਤ ਵੀ ਰੋਂਦੀਆਂ ਨੇ। ਨਬੀ ਕਰੀਮ ਦਾ ਵੀ ਰਵੱਈਆ ਠੀਕ ਨਹੀਂ ਹੋ ਰਿਹਾ, ਮਾਪੇ ਵੀ ਨਹੀਂ ਬੁਲਾਉਂਦੇ, ਸਾਰੇ ਜ਼ਮਾਨੇ ਵਾਲੇ ਵੀ ਨਰਾਦੇ ਹੋ ਗਏ। ਉਧਰ ਨਬੀ ਕਰੀਮ ਬੜੀ ਤਕਲੀਫ ਦੇ ਅੰਦਰ ਨੇ, ਮੁਨਾਫਿਕ ਤੋਮਤਾਂ ਲਗਾ ਰਹੇ ਮੇਰੇ ਨਬੀ ਨੂੰ ਤਕਲੀਫਾਂ ਦੇ ਰਹੇ। ਨੌਜਵਾਨੋ ਮਹੀਨਾ ਗੁਜ਼ਰ ਗਿਆ, ਮਹੀਨੇ ਤੋਂ ਹੀ ਉੱਤੇ ਦਿਨ ਆ ਰਹੇ, ਨਬੀ ਪਾਕ ਦੇ ਘਰ ਵਿੱਚ ਪਰੇਸ਼ਾਨੀ ਆ ਗਈ। ਹਜ਼ੂਰ ਅਲੈ ਸਲਾਤੋ ਸਲਾਮ ਨੇ ਇੱਕ ਦਿਨ ਸਹਾਬਾ ਨੂੰ ਬੁਲਾ ਲਿਆ, ਸਾਰੇ ਸਹਾਬਾ ਜਮ੍ਹਾਂ ਹੋ ਗਏ। ਮੇਰੇ ਆਕਾ ਨੇ ਫਰਮਾਇਆ ਸਹਾਬਾ ਦੱਸੋ ਤੁਹਾਡਾ ਮੇਰੀ ਆਸ਼ਾ ਦੇ ਬਾਰੇ ਕੀ ਖਿਆਲ ਹੈ? ਮੇਰੇ ਆਕਾ ਨੇ ਮਾਇ ਆਸ਼ਾ ਨੂੰ ਆਸ਼ਾ ਥੋੜਾ ਕਹਿਣਾ, ਹੁਮੈਰਾ ਬਹੁਤਾ ਕਹਿਣਾ। ਹੁਮੈਰਾ ਦਾ ਮਤਲਬ ਸੁਰਖ ਰੰਗ ਵਾਲੀ। ਮਾਇ ਆਸ਼ਾ ਦਾ ਚਿਹਰਾ ਬੜਾ ਹਸੀਨ ਸੀ, ਹਜ਼ੂਰ ਉਹਨਾਂ ਨੂੰ ਹੁਮੈਰਾ ਕਹਿੰਦੇ ਸਨ ਜਾਂ ਆਇਸ਼ ਕਹਿ ਕੇ ਬੁਲਾਉਂਦੇ ਸਨ। ਮੇਰੇ ਆਕਾ ਨੇ ਫਰਮਾਇਆ ਸਾਹਬਾ ਦੱਸੋ ਤੁਹਾਡਾ ਮੇਰੀ ਆਇਸ਼ ਦੇ ਬਾਰੇ ਕੀ ਖਿਆਲ ਹੈ? ਤੁਹਾਡਾ ਮੇਰੀ ਹੁਮੈਰਾ ਦੇ ਬਾਰੇ ਕੀ ਖਿਆਲ ਹੈ? ਹਜ਼ਰਤ ਉਮਰੇ ਫਾਰੂਕ ਉੱਠ ਕੇ ਖੜੇ ਹੋ ਗਏ, ਅਰਜ਼ ਕੀਤੀ ਕਮਲੀ ਵਾਲਿਆ ਅਸਾਂ ਸਾਰੀ ਜ਼ਿੰਦਗੀ ਵੇਖਿਆ ਹੈ ਤੁਹਾਡੇ ਜਿਸਮ ਮੁਬਾਰਕ ਤੇ ਕਦੇ ਮੱਖੀ ਨਹੀਂ ਬੈਠੀ, ਕਿਉਂਕਿ ਮੱਖੀ ਗੰਦੀ ਜਗ੍ਹਾ ਤੇ ਬੈਠਦੀ ਹੈ। ਸੁਣਿਆ ਜਿਹੜਾ ਰੱਬ ਤੇਰੇ ਜਿਸਮ ਤੇ ਮੱਖੀ ਨਹੀਂ ਬਹਿਣ ਦਿੰਦਾ, ਉਹ ਰੱਬ ਤੇਰੇ ਜਿਸਮ ਦੇ ਕੋਲ ਗੰਦੀ ਔਰਤ ਕਿਵੇਂ ਆਉਣ ਦੇਵੇ? ਹਜ਼ਰਤ ਸਮਾਨੇ ਗਣੀ ਉੱਠ ਕੇ ਖੜੇ ਹੋ ਗਏ, ਅਰਜ਼ ਕੀਤੀ ਕਮਲੀ ਵਾਲਿਆ ਅਸੀਂ ਵੇਖਦੇ ਆਏ ਹਾਂ ਤੁਹਾਡੇ ਜਿਸਮ ਮੁਬਾਰਕ ਦਾ ਸਾਇਆ ਜ਼ਮੀਨ ਤੇ ਨਹੀਂ ਪੈਂਦਾ, ਕਿਉਂਕਿ ਅੱਲਾ ਦੀ ਰਜ਼ਾ ਹੈ ਵੇ। ਸੁਣਿਆ ਜੇ ਕਿਸੇ ਦਾ ਪੈਰ ਤੇਰੇ ਸਾਇਆ ਤੇ ਆ ਗਿਆ ਉਹਨੇ ਬੇਈਮਾਨ ਹੋ ਜਾਣਾ ਹੈ, ਤੇ ਜਿਹੜਾ ਰੱਬ ਤੇਰੀ ਇੰਨੀ ਗੁਸਤਾਖੀ ਬਰਦਾਸ਼ਤ ਨਹੀਂ ਕਰਦਾ, ਉਹ ਰੱਬ ਕਿਸੇ ਐਸੀ ਔਰਤ ਨੂੰ ਤੇਰੀ ਜ਼ਿੰਦਗੀ 'ਚ ਕਿਵੇਂ ਬਰਦਾਸ਼ਤ ਕਰੇਗਾ? ਉਹ ਲਾਲੀ ਉੱਠ ਕੇ ਖੜੇ ਹੋ ਗਏ, ਅਰਜ਼ ਕੀਤੀ ਕਮਲੀ ਵਾਲੇ ਆਓ ਇੱਕ ਦਿਨ ਤੁਹਾਡੀ ਨਾਲ ਲੈਣੇ ਪਾਕ ਨੂੰ, ਤੁਹਾਡੇ ਜੋੜੇ ਪਾਕ ਨੂੰ, ਜੁੱਤੀ ਮੁਬਾਰਕ ਨੂੰ ਕੋਈ ਐਸੀ ਚੀਜ਼
ਲੱਗਦੀ ਜਿਹੜੀ ਪਾਕ ਨਹੀਂ ਸੀ ਤੇ ਜਿਬਰੀਲ ਆ ਕੇ ਅਰਜ਼ ਕੀਤੀ ਸੋਹਣਿਆ ਇਹ ਜੁੱਤੀ ਉਤਾਰ ਦਿਓ ਇਹਨੂੰ ਐਸੀ ਚੀਜ਼ ਲੱਗ ਗਈ ਹੈ ਤੇ ਜਿਹੜਾ ਤੇਰੀ ਜੁੱਤੀ ਨਾਲ ਐਸੀ ਚੀਜ਼ ਬਰਦਾਸ਼ਤ ਨਹੀਂ ਕਰਦਾ ਉਹ ਤੇਰੀ ਜ਼ਿੰਦਗੀ ਚ ਐਵੇਂ ਦੀ ਔਰਤ ਕਿਵੇਂ ਬਰਦਾਸ਼ਤ ਕਰੇ ਆਪਣੀ ਪਸੰਦ ਦੀ ਕੀਤੀ ਸੀ ਕਿ ਰੱਬ ਦੀ ਪਸੰਦ ਦੀ ਕੀਤੀ ਸੀ ਮੇਰੇ ਆਕਾ ਨੇ ਫਰਮਾਇਆ ਮੇਰੀ ਸ਼ਾਦੀ ਆਸ਼ਾ ਨਾਲ ਰੱਬ ਨੇ ਕਰਵਾਈ ਸੀ ਉਮਰ ਫਿਰ ਤਲਵਾਰ ਲਾ ਕੇ ਖਲੋ ਗਿਰਦ ਕੀਤੀ ਫਿਰ ਸੋਹਣਿਆ ਤੁਸੀਂ ਕਿਉਂ ਦੁਖੀ ਹੁੰਦੇ ਹੋ ਪੁੱਛਦੇ ਹੋ ਅੱਜ ਤੋਂ ਬਾਅਦ ਕੋਈ ਮੁਨਾਫਿਕ ਤੇਰੀ ਆਸ਼ਾ ਦੇ ਬਾਰੇ ਗੱਲ ਕਰਕੇ ਵਿਖਾਵੇ ਸੋਹਣੇ ਗਰਦਨ ਨਾ ਉਤਾਰ ਦੇਵਾਂ ਤੇ ਮੈਨੂੰ ਇਬਨ ਖਤਾਬ ਨਾ ਕੋਈ ਆਖੇ ਮੇਰੇ ਮਾਹੀ ਨੂੰ ਇਹਨਾਂ ਪਰੇਸ਼ਾਨ ਕੀਤਾ ਅੱਜ ਤੋਂ ਬਾਅਦ ਜਦੋਂ ਉਮਰ ਫਾਰੂਕ ਉੱਠ ਕੇ ਇਹ ਗੱਲ ਕੀਤੀ ਮੇਰੇ ਨਬੀ ਨੂੰ ਤਸੱਲੀ ਹੋ ਗਈ ਨੌਜਵਾਨੋ ਹਜ਼ਰਤ ਅਬੂ ਯੂਬ ਅਨਸਾਰੀ ਉੱਠ ਕੇ ਆਪਣੇ ਘਰ ਗਏ ਤੇ ਆਪਣੀ ਬੀਵੀ ਉਮੇ ਅਯੂਬ ਨੂੰ ਜਾ ਕੇ ਕਹਿਣ ਲੱਗੇ ਇਹ ਜਿਹੜੀਆਂ ਗੱਲਾਂ ਪਈਆਂ ਬਾਹਰ ਹੁੰਦੀਆਂ ਤੇਰਾ ਕੀ ਖਿਆਲ ਹੈ ਹੁਣ ਬੀਬੀਆਂ ਦੇ ਤਾਸੁਰਾ ਸੁਣੋ ਗੱਲਾਂ ਸੁਣੋ ਬੀਬੀ ਕਹਿਣ ਲੱਗੀ ਮੈਨੂੰ ਇੱਕ ਗੱਲ ਦੱਸੋ ਜੇ ਮੈਂ ਆਸ਼ਾ ਦੀ ਜਗ੍ਹਾ ਹੁੰਦੀ ਤੇ ਮੈਂ ਨਬੀ ਪਾਕ ਨਾਲ ਬੇਵਫਾਈ ਕਰਨੀ ਸੀ ਕਹਿਣ ਲੱਗੇ ਨਹੀਂ ਤੇ ਫਰਮਾਦੀਆਂ ਜੇ ਤੁਸੀਂ ਸਫਵਾਨ ਦੀ ਜਗ੍ਹਾ ਹੁੰਦੇ ਤੇ ਨਬੀ ਦੀ ਬੀਵੀ ਨਾਲ ਕੋਈ ਐਸੀ ਹਰਕਤ ਕਰਦੇ ਲਿਖਿਆ ਨਹੀਂ ਫਰਮਾਦੀਆਂ ਆਸ਼ਾ ਮੇਰੇ ਨਾਲ ਅਫਜ਼ਲ ਹੈ ਸਫਵਾਨ ਤੁਹਾਡੇ ਨਾਲੋਂ ਅਫਜ਼ਲ ਹੈ ਜੇ ਅਸੀਂ ਨਹੀਂ ਕਰ ਸਕਦੇ ਤੇ ਉਹ ਕਿਵੇਂ ਕਰ ਸਕਦੇ ਨਬੀ ਕਰੀਮ ਅਲੈਹਿ ਸਲਾਤੁ ਵਸਲਾਮ ਨੂੰ ਮੌਲਾ ਅਲੀ ਨੇ ਮਸ਼ਵਰਾ ਦਿੱਤਾ ਇੰਜ ਕਰੋ ਜਿਹੜੀ ਘਰ ਦੀ ਨੌਕਰਾਨੀ ਹੈ ਨਾ ਹਜ਼ਰਤ ਬਰੀਰਾ ਉਹਨਾਂ ਨੂੰ ਬੁਲਾ ਕੇ ਪੁੱਛੋ ਹਜ਼ੂਰ ਨੇ ਹਜ਼ਰਤ ਬਰੀਰਾ ਨੂੰ ਬੁਲਾ ਕੇ ਪੁੱਛਿਆ ਤੇਰਾ ਆਇਸ਼ਾ ਦੇ ਬਾਰੇ ਕੀ ਖਿਆਲ ਹੈ ਉਹ ਬੜੀਆਂ ਸਾਦੀ ਜੀ ਬੀਬੀ ਅਸਰ ਕਹਿਣ ਲੱਗੀਆਂ ਬਾਕੀ ਗੱਲਾਂ ਤੇ ਠੀਕ ਨੇ ਸਾਰੀਆਂ ਬਹੁਤ ਅੱਛੀ ਹੈ ਨੇਕ ਵੀ ਬੜੀ ਹੈ ਤੇ ਬਾਕੀ ਠੀਕ ਹੈ ਪਰ ਇੱਕ ਕੰਮ ਖਰਾਬ ਹੈ ਥੋੜਾ ਜਿਹਾ ਆਪਨੇ ਫਰਮਾਇਆ ਉਹ ਕਿਹੜਾ ਕਹਿਣ ਲੱਗੀਆਂ ਬੱਚੀ ਹੈ ਨਾ ਉਮਰ ਛੋਟੀ ਹੈ ਨਾ ਤੇ ਆਟਾ ਗੁੰਨ ਕੇ ਸੌਂ ਜਾਂਦੀ ਹੈ ਤੇ ਬੱਕਰੀ ਆਟਾ ਖਾ ਜਾਂਦੀ ਹੈ ਬਸ ਇੰਨੀ ਕੀ ਗੱਲ ਹੈ ਹੋਰ ਕੋਈ ਨਬੀ ਪਾਕ ਨੂੰ ਹੋਰ ਤਸੱਲੀ ਹੋ ਗਈ ਘਰ ਵਾਲੇ ਤੇ ਬਾਹਰ ਵਾਲੇ ਸਾਰੇ ਬੜਾ ਸੋਹਣਾ ਕੀਤਾ ਰੱਖਦੇ ਨੇ ਪਰ ਰੱਬ ਦੀ ਵਹੀ ਨਾਜ਼ਲ ਨਹੀਂ ਹੋ ਰਹੀ ਹੁਣ ਨਬੀ ਪਾਕ ਪਰ ਇੱਧਰ ਹਜ਼ੂਰ ਸਾਹਿਬਾਂ ਨਾਲ ਮਸ਼ਵਰਾ ਕਰ ਰਹੇ ਉਧਰ ਮਾਸ਼ਾ ਨੇ ਗਾਮਾ ਪਹਿਲਵਾਨ ਗੁਜ਼ਰਿਆ ਗਾਮਾ ਪਹਿਲਵਾਨ ਰੁਸਤਮ-ਏ-ਹਿੰਦ ਗਾਮਾ ਪਹਿਲਵਾਨ ਕਸਾਈ ਦੀ ਦੁਕਾਨ ਤੇ ਗਿਆ ਤੇ ਗੋਸ਼ਤ ਲੈਣ ਵਾਸਤੇ ਤੇ ਕਸਾਈ ਨਾਲ ਲੜਾਈ ਹੋ ਗਈ ਕਸਾਈ ਨੇ ਉਹ ਬਾਟ ਪਕੜਿਆ ਜਿਹੜਾ ਵੱਟਾ ਨਹੀਂ ਹੁੰਦਾ ਗੋਸ਼ਤ ਤੋਲਣ ਵਾਸਤੇ ਵੱਟਾ ਉਹ ਪਕੜ ਕੇ ਤੇ ਗਾਮੇ ਦੇ ਸਿਰ ਮਾਰੇ ਸਿਰ ਫਟ ਗਿਆ ਖੂਨ ਦਾ ਫਵਾਰਾ ਨਿਕਲਿਆ ਗਾਮਾ ਹੱਥ ਲਾ ਕੇ ਟੁੱਪ ਕਰਕੇ ਟੁਰ ਪਿਆ ਬਾਜ਼ਾਰ ਦੇ ਲੋਕ ਆਖਿਆ ਗਾਮਾ ਤੂੰ ਰੁਸਤਮ-ਏ-ਹਿੰਦ ਹੈ ਤੂੰ ਪੂਰੇ ਹਿੰਦ ਦਾ ਸਭ ਤੋਂ ਬੜਾ ਰੁਸਤਮ ਹੈ ਇਤਨਾ ਬੜਾ ਪਹਿਲਵਾਨ ਉਹ ਮਾੜਾ ਜਿਹਾ ਕਸਾਈ ਉਹਨੇ ਤੈਨੂੰ ਵੱਟਾ ਮਾਰ ਕੇ ਸਿਰ ਫਾੜ ਦਿੱਤਾ ਹੈ ਤੇ ਤੁਹਾਨੂੰ ਅੱਜ ਕੁਝ ਆਖਿਆ ਹੀ ਨਹੀਂ ਉਹਨੇ ਆਖਿਆ ਮੈਂ ਆਪਣੇ ਜ਼ੋਰ ਦੀ ਵਜ੍ਹਾ ਤੋਂ ਗਾਮਾ ਨਹੀਂ ਮੈਂ ਆਪਣੀ ਬਰਦਾਸ਼ਤ ਦੀ ਵਜ੍ਹਾ ਤੋਂ ਗਾਮਾ ਵਾਂ ਇਨਸਾਨ ਤਾਕਤ ਨਾਲ ਬੜਾ ਨਹੀਂ ਹੁੰਦਾ ਆਪਣੀ ਬਰਦਾਸ਼ਤ ਨਾਲ